उधर सारा एक होने की लोड़ आ, एक होके लड़ो। एक गल तां साफ है भी जदों मोर्चा सियासी हत्थां चलिया गया समझ लो मोर्चा खत्म। मोर्चा क्यों जी चढ़दी कला च पूरे बुलंद हौसलिया च जित के जाना ना बस ठीक है ते दूजी जिहड़ी गल कुछ किसान आगुआ प्रति गल्लां बातां जिहड़ियां अज आपां करनियां ने कुछ मोर्चे प्रति। एक तां सब तों पहला मैं कहना कि 6 तरीक दा जिहड़ा बंद दा सद्दा बंद दा प्रोग्राम है 12 तों 3 तक जाम दा प्रोग्राम है ओह मैं उहदे पंजाब दे लोकां नूं कहना चाहुंदा कि हड़ आ जाणा चाहीदा पंजाब दीआं सड़कां ते इन्ना वड्डा कट्ठ जिहड़ा उह पंजाब दीआं सड़कां ते होणा चाहीदा उहदे लई तैयारी वैरी जिहड़ी पंजाब दे लोकां नूं करनी चाहीदी है उह डट के करो। पता लगे सरकार नूं कि कल्ले लोग दिल्ली च नहीं बैठे लोग पंजाब दे विच भी उवें पप्पां भार ने पंजाब दे विच भी उवें लोग पूरे जोशो खरोश दे नाल जिहड़े उह जाम दे विच आ रहे ने। ते दूजी गल जिहड़ी मैं करनी चाहुंदा कि साडे किसान आगुआं नूं कि हुण जिहड़ी कहानी आ उह साडे सिर ते खड़ी आ लोक ਸੋਡੇ ਨਾਲ ਖੜੇ ਆ ਚਾਨ ਨੂੰ ਡਟ ਕੇ ਖੜੇ ਆ ਲੋਕ ਲੋਕ ਕੋਈ ਪਿੱਛਾ ਨਹੀਂ ਦੇਣਗੇ ਪਰ ਹੁਣ ਕਹਿੰਦੇ ਹੁੰਦੇ ਆ ਕਿ ਸਾਹ ਮੁਹੰਮਦ ਆ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਉਹ ਨਾ ਕੰਮ ਹੋ ਜੇ ਦ੍ਰਿੜਤਾ ਦੇ ਨਾਲ ਹੌਸਲੇ ਨਾਲ ਪੂਰੀ ਨਿਡਰਤਾ ਦੇ ਨਾਲ ਜਿਹੜਾ ਦਲੇਰੀ ਦੇ ਨਾਲ ਉਹਨੂੰ ਫੈਸਲਾ ਲਓ ਲੋਕ ਨਹੀਂ ਤੁਹਾਡੇ ਪਿੱਛੇ ਹਟਣਗੇ ਜਿਵੇਂ ਗੱਲਾਂ ਆ ਰਹੀਆਂ ਨੇ ਮੈਂ ਸੁਣਿਆ ਪੰਜਾਬੀ ਟ੍ਰਿਬਿਊਨ ਦੀ ਖਬਰ ਕਿ ਸਰਜੀਤ ਫੂਲ ਨੂੰ ਤੇ ਇੱਕ ਸੰਘੇ ਨੂੰ ਜਿਹੜੇ ਦੋ ਆਗੂ ਨੇ ਕਿਸਾਨ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੁਣ ਉਹ ਗੱਲਾਂ ਛੱਡ ਦਿਓ ਆਪਾਂ ਸਸਪੈਂਡ ਕਿਸੇ ਨੂੰ ਨਾ ਕਰੀਏ ਅੱਜ ਇੱਕ ਹੋਣ ਦੀ ਲੋੜ ਆ ਜਿੰਨੇ ਵੀ ਆਪਾਂ 32 34 35 ਹੈਗੇ ਆ ਸਾਰੇ ਹੀ ਇਧਰਲੀ ਸਟੇਜ ਵਾਲੇ ਉਧਰਲੀ ਵਾਲੇ ਸਾਰਿਆਂ ਨੂੰ ਇੱਕ ਹੋਣ ਦੀ ਲੋੜ ਆ ਇੱਕ ਹੋ ਕੇ ਲੜੋ ਤਾਂ ਹੀ ਜਿੱਤ ਹੈ ਜਿਹੜੀ ਉਹ ਯਕੀਨੀ ਹੋਣੀ ਹੈ। ਦੂਜੀ ਗੱਲ ਜਿਹੜੀ ਆਪਾਂ ਦੇਖੀ ਹੈ ਕਿ ਇਹ ਵੀ ਸੁਣਨ ਚ ਆਇਆ ਕਿ ਹੁਣ ਇਹ ਗੱਲਾਂ ਆ ਰਹੀਆਂ ਕਿ ਛੋਟੀ ਕਮੇਟੀ ਬਣਾ ਲਈ ਜਾਵੇ ਕਮੇਟੀ ਜਿਹੜੀ ਤੁਹਾਡੀ ਬਣੀ ਹੋਈ ਹੈ 32 ਮੈਂਬਰੀ ਹੈ 35 ਮੈਂਬਰੀ ਉਹ ਸਾਰੀ ਉਵੇਂ ਹੀ ਬਣੀ ਰਹਿਣੀ ਚਾਹੀਦੀ ਹੈ ਉਵੇਂ ਹੀ ਉਹ ਸਾਰਾ ਜੇ ਤੁਸੀਂ ਸਰਕਾਰ ਨਾਲ ਕੱਲ ਨੂੰ ਗੱਲਬਾਤ ਹੁੰਦੀ ਹੈ ਕੋਈ ਤੁਹਾਡੀ ਮੀਟਿੰਗ ਹੁੰਦੀ ਹੈ ਤਾਂ ਸਾਰੀ ਇਕੱਠਿਆਂ ਨੇ ਤੁਹਾਨੂੰ ਜਾਣਾ ਚਾਹੀਦਾ। ਤੀਜੀ ਗੱਲ ਮੈਂ ਦੇਖ ਰਿਹਾ ਕਿ ਸ਼ੁਰੂ ਤੋਂ ਇਹ ਗੱਲ ਰਹੀ ਕਿਸਾਨ ਆਗੂਆਂ ਦੀ ਜਥੇਬੰਦੀਆਂ ਦੀ ਕਿ ਸਟੇਜਾਂ ਤੇ ਕੋਈ ਵੀ ਸਰਕਾਰੀ ਜਾਂ ਸਿਆਸੀ ਬੰਦੇ ਨਹੀਂ ਆਉਣਗੇ ਪਰ ਹੁਣ ਉਹ ਮਾਹੌਲ ਚੱਲ ਪਿਆ ਜਿਵੇਂ ਆਪਾਂ ਗਾਜੀਪੁਰ ਵਾਲੇ ਪਾਸੇ ਦੇਖਿਆ ਕਿ ਸਿਆਸੀ ਬੰਦੇ ਜਿਹੜੇ ਸਟੇਜਾਂ ਤੇ ਆਉਣੇ ਸ਼ੁਰੂ ਹੋ ਗਏ ਆ ਕਿਉਂਕਿ ਗੱਲ ਤਾਂ ਸਾਫ਼ ਆ ਵੀ ਜਦੋਂ ਮੋਰਚਾ ਸਿਆਸੀ ਹੱਥਾਂ ਚਲਿਆ ਗਿਆ ਸਮਝ ਲਓ ਮੋਰਚਾ ਖਤਮ ਮੋਰਚਾ ਨੇ ਵਿਕ ਜਾਣਾ ਮੋਰਚੇ ਦੇ ਸਮਝੌਤੇ ਹੋ ਜਾਣੇ ਆ ਇੱਕ ਇਹ ਗੱਲ ਦਾ ਖਾਸ ਖਿਆਲ ਰੱਖੋ ਕਿਉਂਕਿ ਇਹ ਉਹੀ ਸਿਆਸੀ ਲੋਕ ਨੇ ਜਿਹੜੇ ਇਹਨਾਂ ਕਾਨੂੰਨਾਂ ਦੇ ਹੱਕ ਸੀ ਜਿਹਨਾਂ ਨੇ ਦੇਖਿਆ ਕਿ 222 ਵਾਲੀਆਂ ਵੋਟਾਂ ਆਉਣ ਵਾਲੀਆਂ ਨੇ ਆਪਣੀ ਜਿਹੜੀ ਸਿਆਸੀ ਜ਼ਮੀਨ ਉਹ ਕਿਵੇਂ ਕਾਇਮ ਕਰਨੀ ਹੈ ਉਹਨੂੰ ਲੈ ਕੇ ਇਹਨਾਂ ਲੋਕਾਂ ਦੀਆਂ ਸਟੇਜਾਂ ਨੂੰ ਛੋਟੀਆਂ ਸਟੇਜਾਂ ਨੂੰ ਵਰਤ ਕੇ ਲੋਕਾਂ ਨੂੰ ਵਰਤ ਕੇ ਲੋਕਾਂ ਨੂੰ ਵੋਟਾਂ ਦੇ ਵਿੱਚ ਤਬਦੀਲ ਕਰਨਗੇ। ਸੋ ਇਹ ਗੱਲਾਂ ਖਿਆਲ ਰੱਖਣੀਆਂ ਨੇ ਹੋ ਸਕਦਾ ਆਉਣ ਵਾਲੇ ਸਮੇਂ ਸਿਆਸੀ ਬੰਦੇ ਵਿੱਚ ਪੈ ਜਾਣ ਇਹ ਸੋਚਣ ਲੱਗ ਜਾਣ ਵੀ ਹੁਣ 2 ਸਾਲ ਵਾਲੇ ਤੇ 3 ਸਾਲ ਤੇ ਮੰਨ ਜਾਓ ਜੀ ਜਾਂ ਕੋਈ ਸੋਧਾਂ ਤੇ ਮੰਨ ਜਾਓ ਜੀ ਤਾਂ ਇਹ ਗੱਲਾਂ ਬਾਤਾਂ ਚੱਲਣੀਆਂ ਨੇ। ਹੁਣ ਕਿਸਾਨ ਕਹਿੰਦੇ ਹੁੰਦੇ ਆ ਸਹੀ ਸਮੇਂ ਤੇ ਸਹੀ ਫੈਸਲਾ ਕਰਨ ਵਾਲਾ ਉਹੀ ਆਗੂ ਹੁੰਦਾ ਜਿਹੜਾ ਉਦੋਂ ਸਹੀ ਫੈਸਲਾ ਕਰਦੇ। ਸੋ ਹੁਣ ਲੋੜ ਆ ਜਿਹੜੀ ਸਹੀ ਫੈਸਲੇ ਦੀ ਹੈ ਦ੍ਰਿੜਤਾ ਨਾਲ ਖੜਿਓ ਯੁਰਤ ਰੱਖਿਓ ਪੈਰਾਂ ਤੇ ਰਹੋ ਕੋਈ ਗੱਲ ਨਹੀਂ ਪੰਜਾਬ ਤੁਹਾਡੇ ਨਾਲ ਆ ਯਾਰ ਜੇ ਸਰਕਾਰ ਨੇ ਪਰਚੇ ਵੀ ਕੀਤੇ ਆ ਆਪਾਂ ਗੱਲ ਕਰਦੇ ਆ ਆਪਣੀ ਹੋਂਦ ਨੂੰ ਬਚਾਉਣ ਦੀ ਆਪਣੇ ਵਜੂਦ ਨੂੰ ਬਚਾਉਣ ਦੀ ਆਪਣੀਆਂ ਨਸਲਾਂ ਨੂੰ ਲੜਨ ਆਪਾਂ ਲੜਨ ਲਈ ਬੈਠੇ ਆ ਨਸਲਾਂ ਨੂੰ ਬਚਾਉਣ ਲਈ ਲੜ ਰਹੇ ਆ ਤਾਂ ਫਿਰ ਆਪਾਂ ਅੱਜ ਇਹ ਨਾ ਸੋਚੋ ਵੀ ਯਾਰ ਮਾੜੀ ਮੋਟੀਆਂ ਗੱਲਾਂ ਚੱਲਣਗੀਆਂ ਸਰਕਾਰ ਧੱਕੇਸ਼ਾਹੀ ਵੀ ਕਰੂ ਝੂਠੇ ਮੁਕੱਦਮੇ ਵੀ ਦਰਜ ਕਰੂ ਜੇਲ੍ਹਾਂ 'ਚ ਵੀ ਸਿੱਟੂ ਫਿਰ ਚੱਲਾਂਗੇ ਏਡੀ ਨਹੀਂ ਗੱਲ ਹੈਗੀ ਜੇ ਗੱਲ ਹੁੰਦੀ ਆ ਤਾਂ ਫਿਰ ਚੱਲਣਾ ਵੀ ਪਊਗਾ। ਸੋ ਇਸ ਕਰਕੇ ਮੈਂ ਇਹ ਗੱਲਾਂ ਜਿਹੜੀਆਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਸੀ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਪੰਜਾਬ ਤੁਹਾਡੇ ਨਾਲ ਖੜਾ। ਇੱਕ ਗੱਲ ਹੋਰ ਕਿ ਅਗਵਾਈ ਪੰਜਾਬ ਨੂੰ ਹੀ ਕਰਨੀ ਚਾਹੀਦੀ ਹੈ ਕਿਉਂਕਿ ਰੋਲ ਅਹਿਮ ਜਿਹੜਾ ਭੂਮਿਕਾ ਉਹ ਪੰਜਾਬ ਨੇ ਨਿਭਾਈ ਹੈ ਸ਼ੁਰੂਆਤ ਇਸ ਅੰਦੋਲਨ ਦੀ ਪੰਜਾਬ ਨੇ ਕੀਤੀ ਉਹ ਤੋਂ ਬਾਅਦ ਛੋਟਾ ਭਰਾ ਹਰਿਆਣਾ ਨਾਲ ਖੜਿਆ ਆ ਕੇ ਫਿਰ ਯੂਪੀ ਉੱਤਰਾਖੰਡ ਰਾਜਸਥਾਨ ਵਾਲੇ ਵੀ ਨਾਲ ਸਾਡੇ ਆ ਗਏ ਹੋਰ ਸੂਬੇ ਵੀ ਸਾਡੇ ਨਾਲ ਆ ਗਏ ਹੈ। ਅੱਜ ਵੀ ਜਿਹੜੀ ਇਹ ਭੂਮਿਕਾ ਪੰਜਾਬ ਦੇ ਆਗੂਆਂ ਨੂੰ ਨਿਭਾਉਣੀ ਚਾਹੀਦੀ ਹੈ।
ਤੇ ਉਹ ਅੱਗੇ ਹੋ ਕੇ ਨਮਾਉਣ ਆਪਣੇ ਸਿਰ ਤੇ ਆਪਣੀ ਜ਼ਿੰਮੇਵਾਰੀ ਤੇ ਇਹ ਸਾਰੀਆਂ ਗੱਲਾਂ ਦ੍ਰਿੜਤਾ ਦੇ ਨਾਲ ਯੁਰਤ ਨਾਲ ਫੈਸਲੇ ਲਓ ਕੋਈ ਗੱਲ ਨਹੀਂ ਸਰਕਾਰ ਨੇ ਢੰਗ ਤਰੀਕੇ ਵਰਤਨੇ ਹੁੰਦੇ ਆ ਡਰਾਉਣਗੇ ਵੀ ਆਉਣ ਵਾਲੇ ਦਿਨਾਂ ਚ ਵੀ ਕਰਨਗੇ ਆ ਬੈਰੀਕੇਡ ਲਾਤੇ ਜੀ ਤਾਰਾਂ ਲਾਤੀਆਂ ਉੱਥੇ ਕਿੱਲ ਖੜੇ ਕਰਤੇ ਨੈਟ ਬੰਦ ਕਰਤਾ ਇਹ ਚੱਲੂਗਾ ਹੋਰ ਵੀ ਹੋਸਲਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਪਰ ਹੁਣ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਤੁਹਾਡਾ ਅੰਦੋਲਨ ਦੁਨੀਆਂ ਭਰ ਚ ਪਹੁੰਚ ਚੁੱਕਿਆ ਕੱਲ ਆਪਾਂ ਦੇਖਿਆ ਕਿ 11-12 ਜਿਹੜੀਆਂ ਹਸਤੀਆਂ ਨੇ ਵੱਡੀਆਂ ਜਿਨ੍ਹਾਂ ਚ ਹਾਲੀਵੁੱਡ ਦੇ ਕਲਾਕਾਰ ਨੇ ਐਕਟਰ ਨੇ ਸਮਾਜ ਸੇਵੀ ਨੇ ਉਹਨਾਂ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਟਵੀਟ ਕੀਤੇ ਨੇ ਉਹ ਬਹੁਤ ਵੱਡੀ ਮੁਹਿੰਮ ਬਣ ਗਈ ਹੈ ਸੈਸ਼ਨ ਦੇ ਵਿੱਚ ਵੀ ਬਹੁਤ ਰੌਲਾ ਪੈ ਰਿਹਾ ਜਿਹੜੇ ਦੁਨੀਆਂ ਤੁਹਾਡੇ ਅੰਦੋਲਨ ਨੂੰ ਦੇਖ ਰਹੀ ਹੈ ਹੁਣ ਫੈਸਲਾ ਸਿਰਫ ਤੇ ਸਿਰਫ ਆਗੂਆਂ ਦੇ ਸਿਰ ਤੇ ਖੜਾ ਜੇ ਆਗੂ ਯੁਰਤ ਵਰਤ ਗਏ ਦ੍ਰਿੜਤਾ ਦਲੇਰੀ ਨਾਲ ਫੈਸਲਾ ਲਏ ਗਏ ਨਿਡਰਤਾ ਨਾਲ ਫੈਸਲਾ ਲਏ ਗਏ ਤਾਂ ਕੋਈ ਤਾਕਤ ਨਹੀਂ ਜਿਹੜੀ ਸਾਨੂੰ ਹਰਾ ਦੇ ਇੱਥੋਂ ਦੇਖਿਓ ਕਿਤੇ ਮੈਂ ਫਿਰ ਕਹਿੰਦਾ ਸਮਾਂ ਵਾਰ ਵਾਰ ਨਹੀਂ ਆਉਂਦਾ ਹੁੰਦਾ ਮਸਾਂ ਮਾਹੌਲ ਬਣਿਆ ਮਸਾਂ ਦੁਬਾਰਾ ਫਿਰ ਲੋਕ ਜੰਮ ਗਏ ਆ ਵੱਡੀ ਗਿਣਤੀ ਚ ਲੋਕ ਦੁਬਾਰੇ ਫੇਰ ਆ ਗਏ ਅਸੀਂ ਸਾਰੇ ਗੇੜਾ ਦੇ ਕੇ ਦੇਖਿਆ ਉਹ ਪਿੱਛੇ ਤੱਕ ਲੋਕਾਂ ਦੀਆਂ ਟਰਾਲੀਆਂ ਜਿੱਥੇ ਤੱਕ ਇੱਕ ਵਾਰੀ 26 ਨੂੰ ਲੱਗਦਾ ਸੀ ਖਾਲੀ ਹੋ ਗਏ ਉਹ ਉਦੋਂ ਵੀ ਜ਼ਿਆਦਾ ਲੋਕ ਆ ਗਏ ਜਿਹੜੇ 20 ਤਰੀਕ ਤੱਕ ਖਾਲੀ ਸੀਗੇ ਉਹ ਵੀ ਥਾਵਾਂ ਭਰ ਚੁੱਕੀਆਂ ਨੇ ਸੋ ਇਹ ਗੱਲਾਂ ਬਾਤਾਂ ਦਾ ਧਿਆਨ ਰੱਖ ਕੇ ਆਗੂਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੱਤ ਹੁਣ ਸਾਡੇ ਹੌਸਲੇ ਨਾਲ ਹੋਣੀ ਹੈ ਸਾਡੇ ਏਕੇ ਨਾਲ ਹੋਣੀ ਹੈ ਸਾਡੇ ਸਬਰ ਨਾਲ ਹੋਣੀ ਹੈ ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਬਣਾ ਕੇ ਰੱਖਣੀਆਂ ਚਾਹੀਦੀਆਂ ਨੇ ਤੇ 6 ਵਾਲਾ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਹੜ ਲਿਆਂਦਾ ਜਾਵੇ ਘਰ ਘਰ ਦਾ ਬੰਦਾ ਸਾਡੇ ਨੌਜਵਾਨ ਸਾਡੀਆਂ ਬਜ਼ੁਰਗ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਸਾਰੇ ਉਹ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਉਤਰਨੇ ਚਾਹੀਦੇ ਨੇ ਇਹ ਹੁਣ ਆਪਣਾ ਬਿਲਕੁਲ ਸਿਖਰ ਦੇ ਉੱਤੇ ਜਿਹੜਾ ਪਹੁੰਚਿਆ ਹੋਇਆ ਸੰਘਰਸ਼ ਹੈ ਹੁਣ ਇੱਥੋਂ ਆਪਾਂ ਪਿੱਛੇ ਨਹੀਂ ਹਟ ਸਕਦੇ ਜਿੱਤ ਕੇ ਜਾਣਾ ਕਾਨੂੰਨ ਰਾਜੀ ਕਰਾ ਕੇ ਜਾਣੇ ਆ ਇਹ ਦੂਰੇ ਆਪਣੀ ਕੋਈ ਹੋਰ ਮੰਗ ਨਹੀਂ ਹੋਣੀ ਚਾਹੀਦੀ ਤੇ ਸਿਆਸੀ ਮੈਂ ਫਿਰ ਕਹਿਣਾ ਕਿ ਸਿਆਸੀਆਂ ਨੂੰ ਮਾੜਾ ਮੋਟਾ ਪਾਸੇ ਕਰ ਦਿਓ ਇਹ ਨਾ ਹੋਵੇ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈਆਂ ਦੀ ਵੀ ਲੈ ਲੈ ਤੁਸੀਂ ਬਾਈ ਕੀ ਮੋਰਚੇ ਡਟੇ ਹੋਏ ਹੋ ਕਿੰਨੇ ਦਿਨਾਂ ਦੇ ਕੀ ਕਹਿਣਾ ਚਾਹੁੰਦੇ ਹੋ ਕਹਿਣਾ ਚਾਹੁੰਦੇ ਹਾਂ ਵੀ ਗੱਲ ਇੱਦਾਂ ਵਾ ਵੀ ਅਸੀਂ ਭਰਾ ਦੇ ਨਾਲ ਵਾ ਅਸੀਂ ਦੂਜੀ ਵਾਰੀ ਮਿਲਣ ਲੱਗੇ ਹਾਂ ਇੱਕ ਵਾਰੀ ਸਟੇਜ ਤੇ ਮਿਲੇ ਮੇਰੇ ਕੋਲ ਫੋਟੋ ਵੀ ਹੈਗੀਆਂ ਦੂਜੀ ਵਾਰੀ ਮਿਲਣ ਲੱਗੇ ਮੈਂ ਹੁਣ ਬੈਂਸ ਸਾਹਿਬ ਵੀ ਉੱਥੇ ਉਹਨਾਂ ਨਾਲ ਗੱਲ ਕੀਤੀ ਸੀ ਮੈਂ ਵੀ ਸਾਡੇ ਭਰਾ ਜਿਹੜੇ ਆ ਨਿਰਦੋਸ਼ ਵਾ ਤੇ ਇੱਥੇ ਬੰਦੇ ਬੜੇ ਸਾਰੇ ਹੈਗੇ ਉਹਨਾਂ ਨੇ ਸਾਹਮਣੇ ਗੱਲ ਹੋਈ ਤੇ ਮੈਂ ਉਹਨਾਂ ਦੀ ਹੈਲਪ ਕੀਤੀ ਜਾਵੇ ਤੇ ਆਪਣੇ ਜਿਹੜੇ ਆ ਸਟੇਜ ਵਾਲੇ ਆ ਇਹਨਾਂ ਨੂੰ ਵੀ ਬੋਲ ਕੇ ਕਿਹਾ ਜਾਵੇ ਵੀ ਸਾਡੇ ਭਰਾਵਾਂ ਦੇ ਬਰਖਿਲਾਫ ਬੋਲਣਾ ਜਿਹੜਾ ਬੰਦ ਕਰੋ ਅਸੀਂ ਕੋਈ ਪਰਸਨਲ ਤੁਹਾਨੂੰ ਜਾਣਦੇ ਨਹੀਂ ਗੇ ਇੱਥੇ ਸੰਘਰਸ਼ ਵਿੱਚ ਹੀ ਜਾਣਨ ਲੱਗੇ ਹਾਂ ਤੁਹਾਡੇ ਨਾਂ ਤੋਂ ਗੱਲ ਹੋਈ ਸੀ ਤੁਹਾਡੇ ਪਿਆਰ ਨਾਲ ਅਸੀਂ ਆਏ ਹਾਂ ਜਿਹੜਾ ਤੁਸੀਂ ਉਦਣ ਇੱਥੇ ਆਪਣੇ ਸੰਗਰਾਂਦ ਵਾਲੇ ਦਿਨ ਵੀ ਉਦਣ ਜੀਪ ਤੇ ਮੁੰਡਿਆਂ ਨੂੰ ਆਖਿਆ ਵੀ 26 ਤੇ ਆਓ ਉਦਣ ਦੀ ਗੱਲ ਵਾ ਅਸੀਂ ਤੁਹਾਡੇ ਪਿਆਰ ਨਾਲ ਆਏ ਹਾਂ ਇਹ ਨਹੀਂ ਵੀ ਤੇਰੇ ਨਾਲ ਸਾਡੀ ਬੜੀ ਸਾਂਝ ਵਾ ਤੇ ਉਹਨਾਂ ਨਾਲ ਸੰਘਰਸ਼ ਵਾਲਿਆਂ ਨਾਲ ਬੜੀ ਸਾਰੇ ਆਪਣੇ ਹੀ ਆਪਣੇ ਸਾਰੇ ਪਰ ਜਿਹੜੀ ਆ ਗਲਤ ਬੋਲਦੇ ਆ ਨਾ ਵੀ ਇੱਕ ਦੂਜੇ ਦੇ ਖਿਲਾਫ ਬੋਲਣਾ ਇਹ ਬੰਦ ਕਰਨ ਜਿਨ੍ਹਾਂ ਨੇ ਸੰਘਰਸ਼ ਤੋਰਿਆ ਉਹ ਕਦੀ ਗਦਾਰੀ ਨਹੀਂ ਕਰ ਸਕਦੇ ਕਦੀ ਵੀ ਨਹੀਂ ਕਰ ਸਕਦੇ ਨਾਲੇ ਇਹ ਜਿਹੜੇ ਬੰਦੇ ਆ ਨਾ ਇਹ ਕਦੀ ਗਦਾਰੀ ਨਹੀਂ ਕਰ ਸਕਦੇ ਮੈਂ ਇਹਨਾਂ ਨੂੰ ਕਦੀ ਨਹੀਂ ਜਾਣਦਾ ਮੈਂ ਹੁਣ ਵੀ ਨਹੀਂ ਕੋਈ ਗੱਲ ਮੈਂ ਦੂਜੀ ਵਾਰੀ ਸਿਰਫ ਮਿਲਣ ਲੱਗਾ ਇੱਕ ਵਾਰੀ ਸਟੇਜ ਤੇ ਮਿਲਿਆ ਸੀ ਫੋਟੋ ਲੱਤੀ ਸੀ ਉਦੋਂ ਆਪਣੀ ਗੱਲ ਹੋਈ ਸੀ 2 ਮਿੰਟ ਵਾਸਤੇ ਬਸ ਇੰਨੀ ਗੱਲ ਰਾਜੀ ਬਾਜੀ ਹਾਂਜੀ ਬਾਈ ਆਪਾਂ ਹੀ ਕਹਿਣਾ ਚਾਹੁੰਦੇ ਹੋ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ ਬਾਈ ਪਿੱਛੇ ਖੜੇ ਹੋ ਠੀਕ ਹੈ ਬਿਲਕੁਲ ਬਾਈ ਅਸੀਂ ਇਹੀ ਗੱਲ ਸਾਡੇ ਜਿਹੜੇ ਗਿਲੇ ਸ਼ਿਕਵੇ ਨੂੰ ਬਹੁਤ ਛੋਟੇ ਨੇ ਜਦੋਂ ਅਸੀਂ ਪੰਜਾਬ ਲਈ ਲੜ ਰਹੇ ਹਾਂ ਨਾ ਆਪਣੇ ਹੱਕਾਂ ਲਈ ਆਪਣੀਆਂ ਨਸਲਾਂ ਲਈ ਆਪਣੇ ਵਜੂਦ ਲਈ ਤਾਂ ਸਾਡੇ ਮਸਲੇ ਦਾ ਕੁਛ ਵੀ ਨਹੀਂ ਬਿਲਕੁਲ ਸੋ ਇਸ ਕਰਕੇ ਹੁਣ ਆਪਾਂ ਸਾਰੇ ਮੇਰਾ ਵੀ ਡਟੋ ਹਨਾ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵੀ ਆਪਾਂ ਹੋਕੇ ਦਵਾਈਏ ਮੇਰੀ ਲੋਕਾਂ ਨੂੰ ਪ੍ਰਚਾਰ ਕਰੋ ਜਿੱਡਾ ਵੱਡਾ ਕੱਟ 6 ਨੂੰ ਆਪਾਂ ਪੰਜਾਬ ਚ ਹੋਊਗਾ ਤਾਂ ਪ੍ਰਭਾਵ ਜਾਣਾ ਉਦੋਂ ਬਾਅਦ ਇੱਥੇ ਵੀ ਲੋਕਾਂ ਨੂੰ ਕਹੋ ਵਾਰੀਆਂ ਬੂਰੀਆਂ ਬੰਨ ਕੇ ਭਜਾਉਣਾ ਸ਼ੁਰੂ ਕਰ ਸਾਡੇ ਪਿੰਡ ਦੇ ਵਿੱਚ ਅਸੀਂ ਜੋ ਆਪਣੇ ਸਾਡਾ ਸਾਰੇ ਨਗਰ ਨੇ ਅਸੀਂ ਜੋ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਜੋ ਮੀਟਿੰਗ ਕੀਤੀ ਆ ਅਸੀਂ ਸਾਡੇ 20 ਬੰਦੇ ਇੱਕ ਹਫ਼ਤੇ ਵਾਸਤੇ ਦਿੱਲੀ ਆਉਂਦੇ ਨੇ 20 ਬੰਦੇ ਚੇਂਜ ਹੁੰਦੇ ਨੇ ਜਿਹੜਾ ਪਿੰਡ ਆ ਜੀ ਆਪਣਾ ਪਿੰਡ ਸਾਡੇ ਸਿੰਘੇ ਸਲੌਦੀ ਖੰਨਾ ਨੇੜੇ ਤੁਸੀਂ ਸਮਰਾਲਾ ਜ਼ਿਲ੍ਹਾ ਲੁਧਿਆਣਾ ਸਾਡੇ ਪਿੰਡ ਵੀ ਮਤਾ ਡੇਲੀ ਅਪ ਡਾਊਨ ਨਾਲ ਸਾਰੇ ਮਤਾ ਪਾਇਆ ਤੇ ਸਾਰੇ ਕਿਸਾਨ ਵੀਰ ਵੱਧ ਮਤਲਬ ਉੱਥੇ ਇਕੱਠ ਹੋ ਕੇ ਇਕੱਠ ਦੇ ਵਿੱਚ ਮਤਾ ਪਾਸ ਹੋ ਕੇ ਅਸੀਂ ਡੇਲੀ ਸਾਡੇ ਪਿੰਡ ਦੇ ਵਿੱਚੋਂ ਇੱਕ ਹਫ਼ਤੇ ਵਾਸਤੇ 20 ਬੰਦੇ ਆਉਣਗੇ
ਜੇ ਕਿਸੇ ਨੇ ਵਾਪਸ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਚਲੋ ਬਿਲਕੁਲ ਦੇਖ ਲਓ ਭਾਈ ਇਹ ਬਾਈਆਂ ਨੇ ਦੱਸਿਆ ਪਿੱਛੇ ਵੀ ਦੱਸ ਰਿਹਾ ਕਿ ਮਤੇ ਪੈ ਰਹੇ ਨੇ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਲਾਮਬੰਦੀ ਸ਼ੁਰੂ ਕਰਤੀ ਆ ਲੋਕ ਆਉਣਗੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਬਾਕੀ ਫੰਡ ਵੀ ਇਕੱਠਾ ਕੀਤਾ ਜੀ ਅਸੀਂ ਬਿਲਕੁਲ ਚਾਹੀਦਾ ਭਾਈ ਚੜ੍ਹਦੀ ਕਲਾ ਚ ਸਾਡਾ ਜੀ ਨਗਰ ਬਹੁਤ ਵੱਡਾ ਚਾਰ ਟਰਾਲੇ ਵੀ ਹਫ਼ਤੇ ਬਾਅਦ ਚੇਂਜ ਹੁੰਦੇ ਆ ਕਿਹੜਾ ਪਿੰਡ ਆ ਟਰੋਲੀ ਭਾਈ ਜਿਹੜਾ ਮੋਗਾ ਜੀ ਟਰੋਲੀ ਮੋਗਾ ਬੱਸ ਲੱਗੀ ਹੋਈ ਹੈ ਬੰਦੇ ਗੋਲਡਨ ਹੱਟ ਕੋਲੇ ਜੀ ਆਪਣਾ ਸਰ ਇੱਕ ਘਰ ਪ੍ਰਤੀ 1500 ਰੁਪਏ ਰੱਖਿਆ ਸਾਡਾ ਨਗਰ ਬਹੁਤ ਵੱਡਾ ਚਾਰ ਪਿੰਡਾਂ ਵਰਗਾ ਸਾਡਾ ਨਗਰ ਆ ਸਾਰਿਆਂ ਨੇ ਸਾਨੂੰ ਵੱਧ ਤੋਂ ਵੱਧ ਸਭ ਨੇ ਫੰਡ ਦਿੱਤਾ ਤੇ ਅਸੀਂ ਫੰਡ ਰੱਖ ਚੁੱਕੇ ਰੱਖ ਲਿਆ ਤੇ ਅਸੀਂ ਜੋ ਵੀ ਛੱਡਦਾ ਲੰਗਰਾਂ ਦੀ ਜੋ ਵੀ ਡਿਮਾਂਡ ਹੋਊਗੀ ਜੋ ਸਾਨੂੰ ਆ ਰਹੀ ਸਾਡੇ ਇੱਥੇ ਲੰਗਰ ਵੀ ਚੱਲ ਰਹੇ ਨੇ ਜੋ ਵੀ ਸਾਨੂੰ ਮਤਲਬ ਜਿਵੇਂ ਪਾਣੀ ਦੀ ਲੋੜ ਹੈ ਲੰਗਰ ਪਜੋ ਆਟਾ ਪਾਣੀ ਰਸਤਾ ਜੋ ਵੀ ਚਾਹੀਦੀਆਂ ਵਸਤਾਂ ਸਾਡੇ ਹਰੇਕ ਹਫ਼ਤੇ ਬਾਅਦ ਸਾਡੇ ਬੰਦੇ ਚੇਂਜ ਹੋਣਗੇ ਤੇ ਲੈ ਕੇ ਆਉਣਗੇ ਵੱਧ ਤੋਂ ਵੱਧ ਠੀਕ ਹੈ ਜੀ ਬਾਕੀ ਚੜ੍ਹਦੀ ਕਲਾ ਜਾਂ ਸਾਰਾ ਤੁਸੀਂ ਸੁਣੀ ਲਿਆ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਇੱਥੇ ਲੋਕ ਇਕੱਠੇ ਹੋਏ ਨੇ ਪੰਜਾਬ ਤੁਸੀਂ ਦੱਸੋ ਕਿ ਕਿੱਡੀ ਗਿਣਤੀ ਚ ਦੁਬਾਰੇ ਆ ਗਿਆ ਪੰਜਾਬ ਪੋਜੀਸ਼ਨ ਬਣ ਚੁੱਕੀ ਆ ਅੱਜ ਦੀ ਪੋਜੀਸ਼ਨ ਜੋ ਆਪਾਂ ਦੇਖੀ ਅਸੀਂ ਤੇ ਆਪਣੀ ਜਿਹੜੀ ਮਤਲਬ ਇੱਥੇ ਕਿਤੇ ਟਰਾਲੀ ਟ੍ਰੈਕਟਰ ਖੜਨ ਵਾਸਤੇ ਜਗ੍ਹਾ ਵੀ ਨਹੀਂ ਰਹੀ ਕਿਤੇ ਇੰਨੇ ਲੰਗਰ ਤੇ ਇੰਨੀ ਸੰਗਤ ਪਹੁੰਚ ਚੁੱਕੀ ਆ ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹੀ ਅੱਜ ਇੰਨੀ ਸੰਗਤ ਇੱਥੇ ਬਸ ਹੁਣ ਮੈਂ ਅਖੀਰ ਦੇ ਉੱਤੇ ਆਪਾਂ ਗੱਲਾਂ ਇਹੀ ਕਰਨੀਆਂ ਨੇ ਫਿਰ ਵਾਰ ਵਾਰ ਗੱਲ ਉੱਥੇ ਆ ਖੜਦੀ ਆ ਮੈਂ ਆਗੂਆਂ ਦੇ ਧਿਆਨ ਦਿਵਾਉਣਾ ਚਾਹੁੰਦਾ ਆਹ ਸਾਰੇ ਲੋਕ ਤੁਹਾਡੇ ਭਰੋਸੇ ਖੜੇ ਨੇ ਤੁਹਾਡੇ ਨਾਲ ਖੜੇ ਨੇ ਤੁਹਾਡੇ ਤੋਂ ਪਿੱਛੇ ਨਹੀਂ ਹੈਗੇ ਅਸੀਂ ਵੀ ਤੁਹਾਡੇ ਨਾਲ ਆ ਤਾਂ ਮੈਂ ਇਹੀ ਕਹਿਣਾ ਕਿ ਤੁਸੀਂ ਹੁਣ ਫੈਸਲਾ ਕੋਈ ਵੀ ਲੈਣਾ ਬੜਾ ਸੋਚ ਸਮਝ ਕੇ ਲੈਣਾ ਤੇ ਇੱਕ ਘੋਲ ਕਈ ਵਾਰੀ ਮੈਂ ਸਾਰੇ ਇੱਕੇ ਚ ਫੈਸਲਾ ਲਿਓ ਕਈ ਵਾਰੀ ਆਪਾਂ ਫੈਸਲਾ ਕਿਸੇ ਇੱਕ ਦੇ ਹੱਥ ਚ ਨਾ ਦੇ ਦਈਏ ਵੀ ਲੈ ਭਾਈ ਤੂੰ ਫੈਸਲਾ ਕਰ ਲਾ ਤੇ ਉਹ ਨਾ ਹੋਵੇ ਕਿਤੇ ਆਪਾਂ ਮੁੜ ਕੇ ਮਾਰ ਖਾ ਜਾਈਏ ਮੈਂ ਵਾਰ ਵਾਰ ਤੁਹਾਨੂੰ ਮੇਰਾ ਵੀਰ ਬੇਨਤੀ ਕਰਦਾ ਕਿ ਸਿਆਸੀ ਬੰਦਿਆਂ ਨੂੰ ਜਿੰਨੀ ਦੂਰੀ ਬਣਾ ਲਓਗੇ ਚੰਗੀ ਗੱਲ ਹੈ ਸਟੇਜਾਂ ਤੇ ਉਹਨੇ ਆਉਣਾ ਸ਼ੁਰੂ ਕਰਤਾ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਆਪਣਾ ਸਿਆਸੀ ਕਾਡਰ ਇੱਥੇ ਬੰਦੇ ਲਿਆ ਕੇ ਬਿਠਾ ਦੇਣਾ ਤੇ ਉਹਨਾਂ ਦੇ ਪ੍ਰਚਾਰ ਕਰਾ ਦੇਣਾ ਵੀ ਸਿਆਸੀ ਬੰਦੇ ਸਟੇਜਾਂ ਤੇ ਬੋਲਣੇ ਚਾਹੀਦੇ ਆ ਜਦੋਂ ਸਿਆਸਤ ਵਿੱਚ ਵੜ ਗਈ ਬੰਦੇ ਵਿੱਚ ਆ ਗਏ ਕਿਉਂਕਿ ਦੇਖੋ ਇਹ ਉਹਨੂੰ ਢਾਹ ਲੱਗ ਜਾਂਦਾ ਜੀ ਢਾਹ ਲੱਗਦੀ ਹੈ ਬਿਲਕੁਲ ਇਹਨਾਂ ਦੀ ਕੋਸ਼ਿਸ਼ ਇਹ ਹੈਗੀ ਆ ਕਿ ਯਾਰ ਇਹਨਾਂ ਲੋਕਾਂ ਨੂੰ ਤੁਸੀਂ ਜਿਹੜੇ ਬਿਲਕੁਲ ਵੀ ਨੀ ਲੱਗਣ ਦੇਣੀ ਚਾਹੇ ਕੋਈ ਵੀ ਕਿਸੇ ਸੰਬੰਧਿਤ ਹੈ ਕਿਸੇ ਵੀ ਪਾਰਟੀ ਨਾਲ ਚਾਹੇ ਕੋਈ ਆਪਾਂ ਉਹ ਮਤਲਬ ਸਭ ਤੋਂ ਉੱਪਰ ਉੱਠ ਕੇ ਆਪਾਂ ਨੇ ਆਪਣਾ ਜਿਹੜਾ ਸੰਘਰਸ਼ ਚੱਲਿਆ ਕਿਸਾਨ ਮੋਰਚਾ ਸੰਘਰਸ਼ ਜੋ ਵੀ ਇਹਦੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬਿਲਕੁਲ ਮੈਂ ਫਿਰ ਅਖੀਰ ਤੇ ਕਹਿਣਾ ਕਿ ਜੇ ਕਿਤੇ ਕੋਈ ਬੰਦਾ ਗਲਤੀ ਕਰ ਗਿਆ ਉਦੋਂ ਕੁਛ ਕੱਖ ਨੀ ਭਰਾਵੋ ਵਿਗੜਨਾ ਨਾ ਮੇਰੇ ਵਰਗੇ ਦਾ ਨਾ ਕਿਸੇ ਹੋਰ ਦਾ ਪੰਜਾਬ ਹਰ ਜੂਗਾ ਲੋਕ ਹਰ ਜਾਣਗੇ ਔਰ ਸਦੀਆਂ ਅਸੀਂ ਪਿੱਛੇ ਡਿੱਗ ਪਾਂਗੇ ਸਾਡੀ ਕੌਮ ਨੇ ਹਰ ਜਾਣਾ ਦੇਖਿਓ ਮੇਰਾ ਵੀਰ ਆਹ ਕੋਈ ਵੀ ਤੁਹਾਡੇ ਕੋਲੋਂ ਅਸੀਂ ਪੂਰਨ ਤੁਹਾਡੇ ਤੇ ਭਰੋਸਾ ਰੱਖਦੇ ਹਾਂ ਰੱਖ ਕੇ ਚੱਲਦੇ ਆ ਰਹੇ ਹਾਂ ਹੁਣ ਵੀ ਰੱਖ ਰਹੇ ਹਾਂ ਤੁਹਾਨੂੰ ਬੇਨਤੀ ਕਰਦੇ ਹਾਂ ਉਰਲੀ ਸਟੇਜ ਵਾਲੇ ਪਹਿਲੀ ਸਟੇਜ ਵਾਲੇ ਇਕੱਠੇ ਹੋ ਜਾਓ ਸਾਰੇ ਇੱਕ ਥਾਂ ਹੋ ਜਾਓ 32 ਜਿਹੜੇ ਤੁਸੀਂ ਹੋਗੇ ਉਹ ਇਕੱਠੇ ਹੋ ਜਾਓ ਜਿਹੜੇ ਬੰਦੇ ਸਸਪੈਂਡ ਕੀਤੇ ਦੁਬਾਰੇ ਬਹਾਲ ਕਰਕੇ ਉਵੇਂ ਸਟੇਜ 'ਚ ਲਾਓ ਕਲਾਕਾਰ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਿੰਗਲ ਸਟੇਜ ਦੇ ਉੱਤੇ ਆ ਕੇ ਆਪਣੇ ਪ੍ਰੋਗਰਾਮ ਕਰਨ ਤਾਂ ਕਿ ਮਾਹੌਲ ਬਣਾਇਆ ਜਾ ਸਕੇ ਨੌਜਵਾਨਾਂ ਨੂੰ ਅਪੀਲ ਕਰਦੇ ਆ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਵੱਡੇ ਕਾਫਲੇ ਲੈ ਕੇ ਤੁਸੀਂ ਵੀ ਉਵੇਂ ਪਹੁੰਚੋ ਤਾਂ ਕਿ ਆਪਾਂ ਦੁਬਾਰੇ ਬਿਲਕੁਲ ਮਾਹੌਲ ਪੂਰਾ ਜੰਮ ਚੁੱਕਿਆ ਮੋਰਚਾ ਜੰਮ ਚੁੱਕਿਆ ਤੇ ਆਪਾਂ ਜਿੱਤ ਕੇ ਜਾਣਾ ਵਾਹਿਗੁਰੂ ਹਾਂਜੀ ਬਾਕੀ ਨਾ ਬੇਨਤੀ ਆ ਮੇਰੀ ਹੱਥ ਜੋੜ ਕੇ ਵੀ ਜਿਹੜੇ ਭਰਾਵਾਂ ਆਪਣੇ ਜਿਹੜੇ ਭਰਾ ਤੁਰੇ ਆ ਸ਼ੁਰੂ ਤੋਂ ਉਹਨਾਂ ਖਿਲਾਫ ਜਿਹੜਾ ਗਲਤ ਬੋਲਣਾ ਨਾ ਉਹ ਬੇਨਤੀ ਹੱਥ ਜੋੜ ਕੇ ਵੀ ਬੰਦ ਕਰੋ ਤੇ ਬਾਕੀ ਸਾਡੀ ਨਹੀਂ ਸਾਡੇ ਨਹੀਂ ਅੱਜ ਵੀ ਬੋਲਦੇ ਸੀ ਮੈਂ ਸਟੇਜ ਤੇ ਕਿਹਾ ਗਲਤ ਮੁਲਤ ਬੋਲਦੇ ਪਰ ਇਹ ਗਲਤ ਬੋਲਣਾ ਬੰਦ ਕਰੋ ਇਹਦੇ ਨਾਲ ਜਿਹੜੇ ਸਾਨੂੰ ਦੁੱਖ ਬੜਾ ਲੱਗਦਾ ਵਾ ਅਸੀਂ ਤੁਹਾਡਾ ਕਰਕੇ ਆਏ ਹਾਂ ਲੱਖੇ ਭਰਾ ਦਾ ਕਰਕੇ ਆਏ ਹਾਂ ਸਾਨੂੰ ਮੇਰਾ ਜ਼ਿਲ੍ਹਾ ਗੁਰਦਾਸਪੁਰ ਵਾ ਮੈਂ ਲੱਖੇ ਨੂੰ ਇੱਥੇ ਆਣ ਕੇ ਜਾਣਿਆ ਮੈਂ ਇੱਥੇ ਵੇਖਿਆ ਵਾ ਕੋਈ ਪਰਸਨਲ ਇਹਨਾਂ ਰਿਸ਼ਤੇਦਾਰੀ ਨਹੀਂ ਹੈਗੀ ਪਰ ਇਹਦੇ ਨਾਲ ਸਾਡਾ ਪਿਆਰ ਬਣ ਚੁੱਕਾ ਵਾ ਅਸੀਂ ਇਹਦੇ ਨਾਲ ਵਾ ਤੇ ਕੋਈ ਵੀ ਗੱਲ ਹੋਗੀ ਨਾ ਵਿਚਾਰ ਤੇ ਗੱਲ ਵਾ ਅਸੀਂ ਜੋ ਵੀ ਗੱਲ ਹੋਗੀ ਨਾ ਮੈਂ ਬੇਨਤੀ ਕਰਦਾ ਨਾਲ ਵਾ ਮੈਂ ਇਹ ਨਹੀਂ ਕਹਿੰਦਾ ਵੀ ਕੋਈ ਬੰਦਾ ਕਦੇ ਲੱਖੇ ਕਰਕੇ ਆਇਆ ਹਰ ਬੰਦਾ ਪੰਜਾਬ ਕਰਕੇ ਆਇਆ ਹਰ ਬੰਦਾ ਆਪਣੇ ਹੱਕਾਂ ਆਪਣੀਆਂ ਜ਼ਮੀਨਾਂ ਆਪਣੀਆਂ ਨਸਲਾਂ ਕਰਕੇ ਆਇਆ ਭਾਜੀ ਲੱਖੇ ਗੱਲ ਏਦਾਂ ਵਾ ਵੀ ਕੋਈ ਨਾ ਗੱਲ ਹੁੰਦੀ ਆ ਇੱਥੇ ਅਸੀਂ ਕਿੰਨੇ ਬੰਦੇ ਆਏ ਆ ਤੀਜੀ ਵਾਰੀ ਅਸੀਂ ਆ ਗਏ ਆ ਦੋ ਵਾਰੀ ਟਰਾਲੀ ਲੈ ਕੇ ਆਏ ਆ ਹੁਣ ਗੱਡੀ ਤੇ ਆਏ ਆ ਸਿਰਫ ਵੇਖਣ ਦਾ ਕਰਕੇ ਆਏ ਆ ਵੀ ਆਂਦੇ ਉੱਥੇ ਮੋਰਚਾ ਘੱਟ ਹੋ ਗਿਆ ਵਾ ਟਰਾਲੀ ਫੇਰ ਸਾਡੀ 20 ਤਰੀਕ ਨੂੰ ਆ ਰਹੀਆਂ 2 ਹਰਪੁਰੇ ਪਿੰਡ ਤੋਂ ਗੁਰਦਾਸਪੁਰ ਜ਼ਿਲ੍ਹਾ ਵਾ
ਪਰ ਕਿਸੇ ਚੀਜ਼ ਨਾਲ ਪਿਆਰ ਹੁੰਦਾ ਜੇ ਐਵੇਂ ਗਲਤ ਬੋਲੀ ਜਾਣਾ ਉਹ ਵੀ ਚੰਗਾ ਨੀਗਾ ਹੈਗਾ ਠੇਸ ਲੱਗਦੀ ਆ ਸਾਡੇ ਆਪਣੇ ਆਪ ਨੂੰ ਠੇਸ ਲੱਗਦੀ ਆ ਬਾਕੀ ਗੱਲ ਏਦਾਂ ਵਾ ਵੀ ਜੇ ਜੇ ਸਾਨੂੰ ਇਹ ਜਿੱਤਿਆ ਜਾਊਗਾ ਨਾ ਫਿਰ ਆਪਾਂ ਦੂਜੇ ਤਰੇ ਨਾਲ ਵੋਟਾਂ ਪਾ ਕੇ ਵੇਖ ਲਿਓ ਕੌਣ ਗਲਤ ਵਾ ਕੌਣ ਸਹੀ ਆ ਉਹ ਤਰੀਕਾ ਬਾਅਦ ਚ ਵੇਖ ਲਾਂਗੇ ਇਹਨੂੰ ਜਿੱਤ ਲਈਏ ਫਿਰ ਵੇਖ ਲਿਓ ਲੱਖਾ ਗਲਤ ਆ ਗਏ ਦੀਪ ਸਿੱਧੂ ਗਲਤ ਵਾ ਦੂਜਾ ਗਲਤ ਉਹ ਬਾਅਦ ਚ ਕਰ ਲਾਂਗੇ ਉਹ ਕੋਈ ਗੱਲ ਨੀ ਉਹ ਵੇਖ ਲਾਂਗੇ ਹੈਨਾ ਇਹ ਪਤਾ ਲੱਗਣਾ ਬਾਅਦ ਚ ਵੀ ਕੌਣ ਗਲਤ ਵਾ ਕੌਣ ਸਹੀ ਆ ਆਹ ਜਿੱਤ ਲਈਏ ਬਾਕੀ ਫਤਿਹ ਆ ਜਦੋਂ ਦੁੱਧਾ ਦੋਲਨ ਚੱਲਿਆ ਸੀ ਉਦੋਂ ਮੇਰੇ ਫਾਦਰ ਸਾਹਿਬ ਕਿਸਾਨ ਜੁਨੀਅਰ ਦੇ ਪ੍ਰਧਾਨ ਸੀ ਰਾਜੇਵਾਲ ਸਾਹਿਬ ਉਦੋਂ ਉਸ ਟਾਈਮ ਜੁਨੀਅਰ ਸੀ ਸਾਡੇ ਫਾਦਰ ਸਾਹਿਬ ਸੀਨੀਅਰ ਸੀਗੇ ਬਿਲਕੁਲ ਇਹ ਗੱਲ ਬਹੁਤ ਵਧੀਆ ਕਰਨੀ ਜਰੂਰੀ ਵੀ ਆ ਕਿ ਜਿੰਨੇ ਨੌਜਵਾਨ ਸਾਡੇ ਅੰਦਰ ਜੇਲ੍ਹ ਚ ਫੜੇ ਗਏ ਨੇ ਕਿ ਉਹ ਥਾਣੇ ਚ ਹੈ ਕੀ ਉਹਨਾਂ ਦੇ ਕਾਰਵਾਈ ਉਹਨਾਂ ਦੇ ਪੂਰਾ ਵਧੀਆ ਤਰੀਕੇ ਨਾਲ ਉਹਨਾਂ ਦਾ ਪੈਰਵਾਈ ਕੀਤੀ ਜਾਵੇ ਉਹ ਕੱਲਾ ਗੋਂਗਲਾਂ ਤੋਂ ਮਿੱਟੀ ਨਾ ਝਾੜੀ ਜਾਵੇ ਅੱਗੋਂ ਸਾਹਿਬਾਨਾਂ ਨੂੰ ਬੇਨਤੀ ਕਰਦੇ ਆ ਕਿ ਸਖ਼ਤ ਤੋਂ ਸਖ਼ਤ ਇਸ ਗੱਲ ਦੇ ਉੱਤੇ ਸਟੈਂਡ ਲਿਆ ਜਾਵੇ ਆਪਣਾ ਪੱਖ ਰੱਖਿਆ ਜਾਵੇ ਕਿ ਸਾਡੇ ਜਿਹੜੇ ਨੌਜਵਾਨ ਮੁੰਡੇ ਆ ਬਹੁਤ ਜੇਲ੍ਹਾਂ ਚ ਪਹੁੰਚ ਚੁੱਕਿਆ ਬਾਹਲੇ ਹਲੇ ਗਏ ਵੀ ਨਹੀਂ ਹੈਗੇ ਜਿਹੜੇ ਥਾਣਿਆਂ ਚ ਨੇ ਉਹਨਾਂ ਦੀ ਪੈਰਵਾਈ ਕੀਤੀ ਜਾਵੇ ਵਕੀਲ ਵਗੈਰਾ ਤੁਸੀਂ ਮੈਂ ਸੁਣਿਆ ਤੁਸੀਂ ਬੋਲ ਵੀ ਰਹੇ ਹੋ ਵੀ ਵਕੀਲ ਅਸੀਂ ਖੜੇ ਕਰ ਲਏ ਆ ਤੇ ਟੀਮਾਂ ਬਣ ਗਈਆਂ ਨੇ ਅਸੀਂ ਸਾਰਾ ਦੇਖ ਰਹੇ ਹਾਂ ਪਰ ਮੈਂ ਕਹਿੰਦਾ ਕਿ ਉਹ ਸਾਡੇ ਨੇ ਉਹ ਵੀ ਸਾਡੇ ਨੇ ਇਹ ਹੁਣ ਆਪਾਂ ਇਹ ਨਾ ਕਰੋ ਵੀ ਉਹ ਆਏ ਹੋ ਗਿਆ ਵਾਹ ਹੋ ਗਿਆ ਸੰਘਰਸ਼ ਦਾ ਹਿੱਸਾ ਸੀਗੇ ਸਾਡੇ ਹੀ ਨੇ ਕੋਈ ਗੱਲ ਨੀ ਇਹ ਗੱਲਾਂ ਬਾਤਾਂ ਜਿਹੜੇ ਗਿਲੇ ਸ਼ਿਕਵੇ ਆਪਾਂ ਬਾਅਦ ਚ ਕਰ ਲਾਂਗੇ ਪੂਰੀਆਂ ਹੋਰ ਬਾਈ ਕੀ ਕਹਿਣਾ ਚਾਹੁੰਦੇ ਤੁਸੀਂ ਬਿਲਕੁਲ ਬਿਲਕੁਲ ਹਾਂ ਉਹ ਸਾਰੇ ਰਲ ਮਿਲ ਕੇ ਆਪਾਂ ਉਹਨਾਂ ਨੂੰ ਵੀ ਵਾਪਸ ਲੈ ਕੇ ਆਉਣਾ